हाँ जी दोस्तों की हाल ने जनाब। इस ट्रैक्टर का साउंड सुनो तो दसो कमेंट सैक्शन ਦੇ ਵਿੱਚ ਲਾਜ਼ਮੀ कि इस ट्रैक्टर ਨੂੰ ਕੀ ਮਰਜ਼ ਹੈਗੀ ਹੈ। चोर साहब इधर देख, ਇਹਦਾ ਕੋਈ ਕਾਰਨਾ ਨਹੀਂ ਢਿੱਲਾ। हाँ जी तुसी साउंड सुन लिया जनाब। ਤੁਹਾਡੇ ਕੋਲ 10 ਸੈਕਿੰਡ ने ब्रेक लाओ तो दसो, नहीं तो अगे जाके मैं दसदा कि की मसला हैगा। लो जी दोस्तों, ਇਹਦੀ ਜਿਹੜੀ ਆ ਟਾਈਮਿੰਗ ਪਲੇਟ ਦਾ ਕਵਰ ਜਿਹੜਾ ਹੈ ਉਹ ਫਰਕ ਹੋਇਆ ਹੈ ਬਿਲਕੁਲ ਉੱਪਰੋਂ, ਜਿੱਥੇ ਤੁਹਾਡਾ ਜਨਾਬ ਜੀ ਵਾਟਰ ਬਾਡੀ ਕੱਸੀ ਹੋਈ ਹੈ। ਦਿਖਾਓ ਜੀ, ਹਿਲਾ ਕੇ ਦਿਖਾਓ, ਹਿਲਦੀ ਹੈ। ਇਹ ਆਵਾਜ਼ ਆਉਣ ਡਈ ਜੀ, ਇਹਦੀ ਵਾਈਬ੍ਰੇਸ਼ਨ ਆਵਾਜ਼ ਆਉਣ ਡਈ ਹੈ।